मौजूद है कि नहीं? सरकार ने मीटिंग बुलाई थी, कुछ भी नहीं निकला। तो जोगिंदर सिंह होनी मौजूद ने, जोगिंदर जी की आज मीटिंग जो सवेरे गए तो किस तो गलबात जी है शुरू हुई सी? गलबात तो उसे मुद्दे के उत्ते शुरू हुई सी कि आज जेड़े तिने खेती कानून ने उन्होंने रद्द किया जाए, अज मीटिंग कौन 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 शामिल सी जी? तोमर अच्छा उही ने जेड़ा इधर सर इधर देखिए इधर जी 26 जनवरी के बारे में आप लोगों ने कुछ बात छोड़ दो। 26 जनवरी के बारे में सरकार से क्या बात करने हो, तो जो दिया हुआ प्रोग्राम वो है सरकार को बताया आप लोगों ने कि हम लोग ट्रैक्टर रैली करेंगे। सरकार को पता है रोज इंटेलिजेंस उन्होंने लिखी करती है सारा अखबारों में पता है। सर जेड़े उन्होंने कल कहा सी भाई स्टेटा नु अधिकार दिता जाऊगा ओ वाली प्रपोजल अज कोई रखी उन्होंने? बिल्कुल नहीं रखी, ओ कला बयान ही सी मीडिया दे विच। हां कला बयान सी ठीक है। ते आउण अंके सर प्रपोजल बना लो कमेटी क्योंकि पहला तो कह रहे सरकार पर जैसे बंदे नहीं राजी हुए। और सुप्रीम कोर्ट सुप्रीम कोर्ट के जान तो लेके उन्होंने कोई गल कही है? सुप्रीम कोर्ट जा रही गई नहीं उन्होंने कौन गया की कह रहे सरकार ने कोई और प्रस्ताव रखा आज नवा प्रस्ताव कुछ नवा प्रस्ताव कोई नहीं था 15 मिनटों के बीच ही मीटिंग खत्म हो गई थी। 15 तारीख तक को फाइनल करता था जैसे मीटिंग कोई क्या जानकारी हो गया किस तरह का रवैया थी जो 15 तारीख में कोई रवैया थी आज जो आज कुछ नहीं एक मिनट यार रवैया सरकार का नाम मनने वाला थी ये 3 मंत्री का रवैया किस तरह वही रवैया जो उसी तरह का रवैया थी रवैये के बीच कोई शक्ति नहीं थी पर एक गल मैं हूं तैयार नहीं रिपीट हो यार अगली मीटिंग जो होगा कि फिर 15 तारीख के बीच आई कोई कुछ जो 15 तारीख की मीटिंग के बीच कोई हल नहीं निकलता फिर उस तो बाद मीटिंगा होन गया कि नहीं होन गया? देखो ओदा 15 तारीख दसूगी। हां 15 तारीख तो पहले ही तरीक कोई कुछ हां जी 8 वाली मीटिंग तो बाद किया जा 4 वाली मीटिंग तो बाद किया सी कि जे 8 च नहीं कुछ निकलता फिर अगली मीटिंगा नहीं होन गया। किने कह सी किसान आगू ही कुछ कह रहे सी किसान उन्होंने पूछ रहे थे। हां कह जो ग्रह साहब इकल दसो जी ता अगली मीटिंग जेडी हैगी है ओदे विच जरूर जानगे सरकार ने भी सरकार ने तन्नू कुछ ए भी पता भेजा कि एक सुनो मैं साफ कर देना गल भी सरकार फैसला करन ते जे नहीं आई सरकार टोल मटोलो करके ये अंदोलन तोड़ना चाहती है फेल करना चाहती है ये लोगों का दम देखना चाहती है यह अंदोलन ए टाला जा रहा है भी किसान जथेबंदियों तो इन्ना मतलब बड़ी गिनती किसानों की कानूनों के पक्ष है तुम थोड़े हो पक्ष आए बाले ने असं तो उन्होंने भी सुनी है सोडी भी सुनी है सरकार दलील लिया रही है जदों की उन्होंने कोई यह गिनती नहीं किसानों की कोई जथेबंदी नहीं करा सकते जी कानून के पक्ष है जन अंदोलन नहीं बन रहा सू जोर लाना पैना सू होर जनता ने लेके आना पैना होर कट बना पैना जो बयानबाजी लगातार जारी हो रही है ओदे बारे भी चर्चा हुई है अंदर एक चर्चा हुई है जिहड़ी राजेवाल साहब ने की है कहिंदे भी वो बहुत भद्दा बोलते हैं पंजाब दे किसान जिहड़ा वास्ते बहुत भद्दी शब्दावली वरतते ने तुसीं उन्हां नूं बरजाओ कौन ने मैं नहीं निराश जिहड़ियां जथेबंदियां हुण कैंप विच बैठे ने सारे सहमति बन के भी आपां ने आउणा भाई आउणा जिहड़ी कहता भी ठीक आउणा जदों सारियां जथेबंदियां सोच के अपने लोग कहने सरकार ने डायलॉग जारी रखांगे सरकार दो टुक कहती है कि असि रद्द ही नहीं करने फिर तुसी कहंदे नहीं भी गलबात का की मतलब है सरकार ने इस रूप में कभी नहीं कहा कि रद्द नहीं करने वैसे आप
पिछले दो दिन तो प्राइम मिनिस्टर ना गृह मंत्री ना मीटिंग हो रही ने उन्होंने ही संदेश है सीधा कह रहे हो अज मीटिंग रोटी भी नहीं खाधी सर रोटी तो साड़ी होंगी अगर अभी खाइए ना खाइए सर लगातार जो तोमर जी पहले मीटिंग करके आते हैं कभी अमित शाह जी कभी राजनाथ सिंह जी के उस तो बाद भी जो मीटिंग किसानों के ना होती है तो उन्हें कोई भी जरा नतीजा वो नहीं निकलता फिर 15 चंगी तरीक मिली है की लगता अगले बार कोई नतीजा निकलूगा या फिर एक गोल मोल होगा तरीक लैनी जाते होंगे जब रोटी खाने जाते हैं ना वो तरीक लैनी जाते हैं ट्रैक्टर मार्च ना करने के लिए सरकार ने गल की है कि ट्रैक्टर मार्च ना करो 26 तरीक आ गया कल दे ट्रैक्टर मार्च नूं लैके कोई गलबात होई होवे कल दे ट्रैक्टर मार्च नूं कोई गल नहीं होवे उह तो उह वी ऐसा जदों तुसीं लिखता जित्तांगे जां मारांगे तां सरकार दे हाव भाव नूं मारदे सी इत्थे आ जाओ ये जित्तांगे उस दे सामने आया फोटो मारांगे जी किसान ओ किसान ने लिखता होणा पाता नहीं नहीं आगू बैठे ने तुहाडे जिहड़े किसान मोर्चे दे पंजाब दे लीडर लिख के बैठे हो देखो मेरे ध्यान दे है मैं कह सकदा मैनूं जोगिंदर सिंह गुराह जिवें जिहड़े कि गुराह ग्रुप दे सर की निकले अज मीटिंग च कुछ नहीं निकला भाई मीटिंग ਹੁਣ ਅਗਲੀ ਮੀਟਿੰਗ ਕਰਦੀ ਰੱਖੀ ਗਈ ਹੈ ਜੀ ਗ੍ਰਾਮ ਸਭ ਸੀ 15 ਤਰੀਕ ਦੁਬਾਰੇ ਫੇਰ ਰੱਖੀ ਗਈ ਹੈ ਤਾਂ ਗ੍ਰਾਮ ਸਾਹਿਬ ਇਹੀ ਹਰ ਮੀਟਿੰਗ ਤੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਅਗਲਾ ਸਟੈਂਡ ਕੀ ਹੋਏਗਾ ਤੁਹਾਡਾ ਹੁਣ ਕਰੀਏ ਕੀ ਯਾਰਾ ਅਸੀਂ ਤਾਂ ਤੁਹਾਨੂੰ ਕਹਿ ਰਹੇ ਹਰ ਮੀਟਿੰਗ ਤੇ ਜਦ ਇਹੀ ਗੱਲ ਹੋ ਰਹੀ ਹੈ 8ਵੀਂ ਮੀਟਿੰਗ ਅੱਜ ਤੁਸੀਂ ਕਰਕੇ ਆ ਰਹੇ ਹੋ ਪਹਿਲੀ ਮੀਟਿੰਗ ਤੋਂ ਸਟਾਰਟਿੰਗ ਇਹੀ ਗੱਲਾਂ ਸੁਣਨ ਨੂੰ ਆ ਰਹੀਆਂ ਨੇ ਜਿੱਥੇ ਬੰਦੀ ਦੇ ਆਗੂਆਂ ਦਾ ਕਹਿਣਾ ਵੀ ਬਾਰ-ਬਾਰ ਆਓ ਬਾਰ-ਬਾਰ ਆਓ ਬਾਰ-ਬਾਰ ਗੱਲ ਤੋੜ ਕੇ ਜੇ ਲੋਕਾਂ ਨੇ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਹੈ ਵੀ ਅੰਦਰਲੇ ਪਾਸੇ ਜਿਹੜੀ ਮੀਟਿੰਗ ਹੁੰਦੀ ਹੈ ਲੋਕਾਂ ਦੇ ਵਿਊ ਨੇ ਵੀ ਉਹਨੂੰ ਲਾਈਵ ਕਰਨਾ ਚਾਹੀਦਾ ਇਸ ਕਿਸਾਨ ਜਥੇਬੰਦੀਆਂ ਵੱਲੋਂ ਲਾਈਵ ਦਾ ਮੈਨੂੰ ਪਤਾ ਨਹੀਂ ਅਥਾਰਟੀ ਹੈ ਅੰਦਰ ਨਹੀਂ ਤੇ ਲਾਈਵ ਨਹੀਂ ਕਰ ਸਕਦੇ ਕਰ ਸਕਦੇ ਕਿ ਨਹੀਂ ਕਰ ਸਕਦੇ ਪਤਾ ਨਹੀਂ ਵੈਸੇ ਜਦੋਂ ਅੰਦਰ ਜਿਹੜੀ ਗੱਲ ਹੁੰਦੀ ਹੈ ਬਾਹਰ ਤੁਹਾਡੇ ਕੋਲ ਵੀ ਪੁੱਛਿਆ ਨਹੀਂ ਜਾਂਦਾ ਗ੍ਰਾਮ ਸਾਹਿਬ ਜੇ ਸੁਪਰੀਮ ਕੋਰਟ ਨੇ ਬਿੱਲਾਂ ਦੇ ਖਿਲਾਫ ਫੈਸਲਾ ਦਿੱਤਾ ਰੋਕ ਲਾਤੀ ਤਾਂ ਅੰਦੋਲਨ ਚੱਲੇਗਾ ਜਾਂ ਰੁਕੇਗਾ ਦੇਖੋ ਕੋਰਟ ਕੀ ਫੈਸਲਾ ਲੈਂਦੀ ਹੈ ਕੋਰਟ ਦਾ ਫੈਸਲਾ ਹੋਣ ਤੋਂ ਬਾਅਦ ਡਿਸੀਜਨ ਹੋਊਗਾ ਆਪਾਂ ਨੇ ਕੀ ਕਰਨਾ ਦੇਖ ਸਕਦੇ ਹੋ ਜੋਗਿੰਦਰ ਸਿੰਘ ਗ੍ਰਾਮ ਸਾਹਿਬ ਇਹ ਦੱਸੋ ਕਿ ਮੀਟਿੰਗ ਅੱਜ ਬੜੀ ਜਲਦੀ ਖਤਮ ਹੋ ਗਈ ਹੈ ਨਾਰਮਲੀ ਮੀਟਿੰਗ ਲੰਬੀ ਚੱਲਦੀ ਕੀ ਹੋਇਆ ਮੀਟਿੰਗ ਦੇਖੋ ਮੇਰੀ ਤਾਂ ਆਪਦੀ ਜਜਮੈਂਟ ਸੀ ਵੀ ਮੀਟਿੰਗ ਅੱਜ ਲੰਮਾ ਚੱਲਣ ਦਾ ਮਤਲਬ ਹੀ ਨਹੀਂ ਹਾਂ ਜਾਂ ਨਾ ਦੀ ਗੱਲ ਹੈ ਬਹੁਤ ਹੀ ਲੰਮੀ ਤਾਂ ਕੋਈ ਬਹਿਸ ਹੀ ਨਹੀਂ ਆ ਜਾਣਾ ਭਾਈ ਤੇਰਾ ਸਹੀ ਉਹ ਬਹਿਸ ਛੇੜਨਾ ਚਾਹੁੰਦੇ ਸੀ ਆਪਾਂ ਨੇ ਬਹਿਸ ਕੀ ਹੋਇਆ ਕੀ ਸਰ ਮੀਟਿੰਗ ਇੱਕ ਵਾਰੀ ਇੱਕ ਲਾਈਨ 'ਚ ਦੱਸੋ ਕੀ ਹੋਇਆ ਰੁਕ ਜੀ ਮੀਟਿੰਗ ਦੇ ਵਿੱਚ ਯਾਰ ਕੁਝ ਨਹੀਂ ਹੋਇਆ ਸੀ ਕਿਹਾ ਵੀ ਦੱਸੋ ਤੁਸੀਂ ਅੱਜ ਕਾਨੂੰਨਾਂ ਨੂੰ ਰੱਦ ਕਰਨ ਤੇ ਫੈਸਲਾ ਹੋਣਾ ਸੀ ਤੁਸੀਂ ਰੱਦ ਕਰਦੇ ਹੋ ਕਿ ਨਹੀਂ ਕਰਦੇ ਜੇ ਮਤਲਬ ਉਹਨਾਂ ਨੇ ਰੱਦ ਕਰਨ ਤੇ ਆਏ ਨਹੀਂ ਅਸੀਂ ਨੇ ਮਤਲਬ ਗੱਲ ਕਾਹ ਤੋਂ ਤੇ ਖਤਮ ਕਰਤੀ ਮੀਟਿੰਗ ਵਾਕਆਊਟ ਕਰਕੇ ਤੁਸੀਂ ਜਾਂ ਵਾਕਆਊਟ ਨਹੀਂ ਕੀਤਾ ਹਾਂਜੀ ਸਾਇਲੈਂਟ ਹੋ ਗਏ ਸਾਰੇ ਸਾਇਲੈਂਟ ਹੋ ਕੇ ਚੁੱਪ ਕਰਕੇ ਉਹ ਖਾਣਾ ਖਾਣ ਵਗ ਗਿਆ ਮੰਤਰੀ ਆ ਕੇ ਉਹਨੇ ਕਿਹਾ ਵੀ ਠੀਕ ਹੈ 15 ਤਰੀਕ ਨੂੰ ਇਸ ਬਾਰੇ ਪੰਦਰ ਦੁਬਾਰਾ ਸੋਚਣਾ ਕੁਝ ਵੀ ਸੋਚਣਾ ਪੈਂਦਾ ਤੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਥਰੂ ਜਾਣੀ ਹੋਗਾ ਉਹਦਾ ਪਤਾ ਕੱਢਣਾ ਚਾਹੁੰਦੀ ਹੈ ਸਰਕਾਰ ਕੋਰਟ ਦੇ ਥਰੂ ਮੀਟਿੰਗ ਜਿਵੇਂ ਦੱਸਦੇ ਕੋਰਟ ਦੇ ਥਰੂ ਪਤਾ ਕੱਢਣਾ ਚਾਹੁੰਦੀ ਹੈ ਸਰਕਾਰ ਤਾਂ ਕਰਕੇ ਲੁਕਾਇਆ ਗਿਆ ਹੁਣ ਦੇਖੋ ਕੋਰਟ ਦੇ ਵਿੱਚ ਆਪਾਂ ਨਹੀਂ ਗਏ ਕੋਰਟ ਚ ਕੌਣ ਗਿਆ ਉਹਨੇ ਫੈਸਲਾ ਕਰਨਾ ਕੋਰਟ ਦਾ ਫੈਸਲਾ ਜਦੋਂ ਕੋਈ ਆਊਗਾ ਦੇਖ ਲਾਂਗੇ ਆਪਾਂ ਕੋਰਟ ਦਾ ਫੈਸਲਾ ਪ੍ਰਮਾਣ ਕਰਨਾ ਹੈ ਕਿ ਨਹੀਂ ਕਰਨਾ ਹੈ ਲੋਕਾਂ ਨੇ ਸੰਯੁਕਤ ਕਿਸਾਨ ਮੋਰਚਾ ਦੇ ਜੋ ਨੇਤਾ ਹੈ ਜੋ ਕਿਸਾਨ ਨੇਤਾ ਹੈ ਉਹ ਮੀਟਿੰਗ ਵਿੱਚ ਪਾਰਟ ਲੈਂਗੇ ਜਾਂ ਨਹੀਂ ਲੈਂਗੇ ਜਗਲੀ ਮੀਟਿੰਗ ਜਿੰਨੇ ਉਧਰ ਬੈਠੇ ਤੇ ਸਾਰੇ ਲੈ ਗਏ ਕਿ ਕਹਿ ਕੇ ਆਏ ਮੀਟਿੰਗ ਕਰਾਂਗੇ ਬਾਤ ਕਰਾਂਗੇ ਤੇ ਗ੍ਰਾਹਕ ਨੇ ਦੱਸੋ ਕਿ ਸੁਪਰੀਮ ਕੋਰਟ ਦੀ ਕੀ ਗੱਲ ਹੋਈ ਹੈ ਮੀਟਿੰਗ ਦੇ ਵਿੱਚ ਸੁਪਰੀਮ ਕੋਰਟ ਦੀ 11 ਤਰੀਕ ਦੀ ਕੋਈ ਕਿਸੇ ਨੇ ਰਿਟ ਨੋਟ ਪਾਈ ਹੈ ਸਾਨੂੰ ਨਹੀਂ ਪਤਾ ਉਹਦਾ ਕੀ ਫੈਸਲਾ ਹੋਣਾ ਕੀ ਹੋਣਾ ਆਪਾਂ ਦੇਖ ਕੀ ਚੱਲ ਰਿਹਾ ਹੈ ਠੀਕ ਠਾਕ ਬਸ ਗੱਲ ਹਾਂ ਇਸ ਕਰਕੇ ਜਿਹੜੀ ਇੱਕ ਕਰਕੇ ਮੀਟਿੰਗ ਨਹੀਂ ਹੋ ਸਕੀ ਕਿਉਂਕਿ ਜਿਹੜੀ ਸੁਪਰੀਮ ਕੋਰਟ ਦੀ ਇਸ ਤੋਂ ਬਾਅਦ ਨਹੀਂ ਇਹ ਕਿਹਾ ਗਿਆ ਨਹੀਂ ਇਹ ਤਾਂ ਨਹੀਂ ਕੋਈ ਗੱਲ ਉਹ ਤਾਂ ਮੀਟਿੰਗ ਦਾ ਤਾਂ ਕੋਈ ਨਿਕਾ ਨਹੀਂ ਉਹ ਤੋਂ ਪਹਿਲਾਂ ਉਹ ਕਹਿੰਦੇ ਵੀ ਰਾਇ ਲੈਣੀ ਅਸੀਂ ਰਾਇ ਲੈ ਕੇ ਬਾਅਦ ਚ ਕਰਾਂਗੇ ਅਗਰਾਹ ਸਾਹਿਬ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਹ ਅੰਦੋਲਨ ਕਿਉਂਕਿ ਲੱਗਦਾ ਸੀ ਜਿਵੇਂ ਕੱਲ ਦਾ ਰੋਡ ਪੰਜਾਬ ਦੇ ਲੋਕਾਂ ਦਾ ਯਾਰ ਪਹਿਲਾਂ ਹੀ ਕਿਹਾ ਹੋਇਆ ਸਾਡਾ ਵੀ ਇਹ ਲੰਮਾ ਚੱਲੂਗਾ ਅੰਦੋਲਨ ਭਾਈ ਵਿਸਾਖੀਆਂ ਲੋਹੜੀਆਂ ਇੱਥੇ ਲੰਘਣੀਆਂ ਤੁਹਾਨੂੰ ਪਹਿਲਾਂ ਕਿਹਾ ਹੋਇਆ ਤੁਹਾਨੂੰ ਵੀ ਕਿਹਾ ਹੋਇਆ ਵੀ ਲੰਮਾ ਚੱਲੂਗਾ ਅੰਦੋਲਨ ਹੁਣ ਤੁਸੀਂ ਮੀਡੀਆ ਵਾਲੇ ਤੁਸੀਂ ਨੇ ਸਾਨੂੰ ਸਵਾਲ ਪੁੱਛਣਾ ਵੀ ਕੀ ਨਿਕਲਿਆ ਸੀ ਕਹਿੰਦਾ ਭਾਈ ਕੁਛ ਨਹੀਂ ਜਦੋਂ ਇਧਰੋਂ ਗਏ ਆ ਤੁਸੀਂ ਉਦੋਂ ਪੁੱਛਿਆ ਸਾਨੂੰ ਵੀ ਕੀ ਨਿਕਲੂਗਾ ਸੀ ਕਿਹਾ ਵੀ ਕੁਛ ਨਹੀਂ ਜਦੋਂ ਆ ਕੇ ਤੁਸੀਂ ਪੁੱਛਿਆ ਵੀ ਕੀ ਨਿਕਲਿਆ ਸੀ ਨੇ ਕਹਿੰਦਾ ਕੁਛ ਨਹੀਂ ਜਿੱਥੇ ਤੁਸੀਂ ਖੜੇ ਉੱਥੇ ਅਸੀਂ ਖੜੇ ਉੱਥੇ ਸਰਕਾਰ ਖੜੀ ਹੈ ਸਵਾਲ ਇਹ ਹੈ ਗੁਰਾਂ ਸਾਹਿਬ ਕਦੋਂ ਤੱਕ ਇਹ ਚੱਲਦਾ ਰਹੇਗਾ ਕਿ ਕੁਛ ਨਹੀਂ ਕਿਵੇਂ ਤੱਕ ਕਿੰਨੀ ਦੇਰ ਤੱਕ ਚੱਲਦਾ ਜਿੰਨਾ ਚਿਰ ਆਪਣੇ 'ਚ ਲੜਨ ਦਾ ਮਾਦਾ ਉਨਾ ਚਿਰ ਜਿੰਨਾ ਚਿਰ ਉਹਨਾਂ ਦਾ ਪੋਲੀਟੀਕਲ ਨੁਕਸਾਨ ਹੋ ਜਾਏ ਉਨਾ ਚਿਰ ਜਿੰਨਾ ਚਿਰ ਉਹਨਾਂ ਦੀ ਕੁਰਸੀ ਨਹੀਂ ਮਿਟਕਦੀ ਉਨਾ ਚਿਰ ਅਸੀਂ ਕਿੰਨਾ ਚਿਰ ਲੜ ਸਕਦੇ ਹਾਂ ਅੰਦੋਲਨ ਇਹਨੂੰ ਸ਼ਾਂਤਮਈ ਕਿੰਨਾ ਚਿਰ ਰੱਖ ਸਕਦੇ ਹਾਂ ਇਹ ਅੰਦੋਲਨ ਨੂੰ ਲੰਮਾ ਕਿੰਨਾ ਚਿਰ ਰੱਖਦੇ ਹਾਂ ਉਹ ਸਾਡਾ ਦਮ ਦੇਖਦੇ ਨੇ ਅਸੀਂ ਆਪਣਾ ਦਮ ਦਿਖਾਉਣਾ ਹੈ ਸਾਨੂੰ ਕਿੰਨੇ ਲੋਕਾਂ ਦਾ ਸਮਰਥਨ ਮਿਲ ਗਿਆ ਇਹ ਨੈਸ਼ਨਲ ਪੱਧਰ ਤੋਂ ਮਿਲ ਗਿਆ ਇੰਟਰਨੈਸ਼ਨਲ ਪੱਧਰ ਤੋਂ ਕਿੰਨਾ ਸਮਰਥਨ ਮਿਲਦਾ ਹੈ ਇਹ ਇਹ ਘੋਲ ਉਹਦੇ 'ਚ ਇਹਦੀ ਕਾਮਯਾਬੀ ਹੈ ਜੇ ਘੋਲ ਇਹ ਜੇ ਮਤਲਬ ਇਹਦੇ 'ਚ ਐਂ ਹੁੰਦਾ ਵੀ ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ ਸ਼ਾਇਦ ਇਹ ਗੱਲ ਕਿੱਦੇ ਦੀ ਮੁੱਕ ਗਈ ਇਹ ਘੋਲ ਤਾਂ ਵੱਧਦਾ ਜਾ ਰਿਹਾ
ਇਹ ਸਾਰੀਆਂ ਸਟੇਟਾਂ 'ਚ ਹੋ ਗਿਆ, ਸਾਰੇ ਨੈਸ਼ਨਲ ਪੱਧਰ 'ਤੇ ਘੋਲ ਹੋ ਗਿਆ, ਇੰਟਰਨੈਸ਼ਨਲ ਪੱਧਰ 'ਤੇ ਹੋ ਗਿਆ। ਬਰਤਾਨੀਆ ਦੇ ਪ੍ਰਧਾਨ ਮੰਤਰੀ ਨੇ ਆਉਣਾ ਸੀ 26 ਜਨਵਰੀ ਨੂੰ, ਉਹਨੇ ਜਵਾਬ ਦੇ ਦਿੱਤਾ। ਯਾਨੀ ਦੂਜੇ ਦੇਸ਼ਾਂ ਦੇ ਵਿੱਚ ਅੰਦੋਲਨ ਹੋ ਰਿਹਾ, ਹਥਿਆਰਾ ਮਿਲ ਰਿਹਾ ਸਾਨੂੰ, ਇਹ ਤਕੜਾ ਹੋ ਰਿਹਾ ਅੰਦੋਲਨ। ਫਿਰ ਠੀਕ ਹੈ, ਜਿੰਨੀ ਲੰਮੀ ਪਾਉਂਦੇ ਨੇ ਕੰਬਲੀ, ਜਿੰਨੀ ਭਿੱਜੀ ਹੋਈ ਹੈ ਭਿੱਜੀ ਜਾਂਦੀ, ਉਨੀ ਭਾਰੀ ਹੋ ਜਾਂਦੀ ਹੈ, ਇਹ ਦੇਖਣਾ ਸਰਕਾਰ। ਤੁਹਾਨੂੰ ਲੱਗਦਾ ਇੱਕ ਦਿਨ ਬੀਜੇਪੀ ਦੀ ਗਵਰਨਮੈਂਟ ਦੀ ਬਲੀ ਲੇਟੀ ਜਾਊਗੀ? ਇੱਕ ਗੱਲ ਕਹੀਏ, ਬਿਹਾਰ ਤੇ ਜਿਹੜਾ ਹਰਿਆਣਾ ਦੇ ਵਿੱਚ ਭੁਮੱਕੜ ਜੇ ਫੈਲਣੇ ਸ਼ੁਰੂ ਹੋ ਗਏ ਇਹਨਾਂ ਦੇ ਉੱਡਣ ਦੇ। ਬਸ ਇਹ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਐਨਕ ਭੁਮੱਕੜ ਦੇਖਣੇ, ਪਰ ਉਹ ਸਾਨੂੰ ਨਹੀਂ ਪਤਾ। ਗੁਰਾਜ ਸਾਹਿਬ ਜੀ 11 ਤਰੀਕ ਨੂੰ ਸਟੇ ਲੱਗਦਾ, 11 ਤਰੀਕ ਨੂੰ ਕੋਰਟ ਨੇ ਸਟੇ ਲਾਤਾ, ਫਿਰ ਕੀ ਹੋਊਗਾ? ਮਤਲਬ ਸਟੇ ਦਿੱਤਾ ਜਾਂਦਾ ਜਾਂ ਫਿਰ ਸਸਪੈਂਡ ਕਰ ਦਿੱਤਾ ਜਾਂਦਾ? ਫੰਡਮੈਂਟਲ ਇੰਟਰਵਿਊ ਦੇਣਗੇ, ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਯੂਟਿਊਬ ਤੇ।